ਕਪੂਰਥਲਾ ਦੇ ਸੈਕਟਰ 6 ਦੇ ਹਸਪਤਾਲ ਦੀ ਪਾਰਕ ਵਿੱਚ 4 ਮਹੀਨੇ ਦੇ ਭਰੂਣ ਮਿਲਣ ਨਾਲ ਹਸਪਤਾਲ ਦੇ ਪ੍ਰਸ਼ਾਸਨ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਗਏ ਨੇ, ਕਿਉਂਕਿ ਇਸ ਤੋਂ ਪਹਿਲਾਂ ਵੀ ਪੰਚਕੂਲਾ ਹਸਪਤਾਲ ਵਿੱਚ ਕਈ ਭਰੂਣ ਮਿਲ ਚੁੱਕੇ ਨੇ ਤੇ 3 ਮਹੀਨਿਆਂ ਵਿੱਚ ਕਰੀਬ 5 ਭਰੂਣ ਮਿਲਣ ਦੇ ਮਾਮਲੇ ਸਾਹਮਣੇ ਆ ਚੁੱਕੇ ਨੇ ਤੇ ਅੱਜ ਵੀ ਪੰਚਕੂਲਾ ਸੈਕਟਰ 6 ਦੇ ਹਸਪਤਾਲ ਵਿੱਚ ਦੇਰ ਰਾਤ 4 ਮਹੀਨੇ ਦੇ ਭਰੂਣ ਨੂੰ ਹਸਪਤਾਲ ਦੇ ਪਾਰਕ ਵਿੱਚ ਕਿਸੇ ਅਣਜਾਣ ਵਿਅਕਤੀ ਵੱਲੋਂ ਸੁੱਟ ਦਿੱਤਾ ਗਿਆ, ਜਿਸ ਨੂੰ ਸਵੇਰੇ ਸਫਾਈ ਕਰਮਚਾਰੀ ਵੱਲੋਂ ਦੇਖਿਆ ਗਿਆ ਤਾਂ ਉਸਨੇ ਤੁਰੰਤ ਪੁਲਿਸ ਨੂੰ ਇਸ ਬਾਰੇ ਸੂਚਨਾ ਦਿੱਤੀ ਅਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰਦਿਆਂ ਭਰੂਣ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਚੌਂਕੀ ਇੰਚਾਰਜ ਵਿਜੇਂਦਰ ਸਿੰਘ ਨੇ ਕਿਹਾ ਕਿ ਸਫਾਈ ਕਰਮਚਾਰੀ ਵੱਲੋਂ ਉਹਨਾਂ ਨੂੰ ਸੂਚਨਾ ਦਿੱਤੀ ਗਈ ਸੀ ਕਿ ਬੱਚੇ ਦਾ ਭਰੂਣ ਪਾਰਕ ਦੇ ਵਿੱਚ ਪਿਆ ਮਿਲਿਆ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸੀਸੀਟੀਵੀ ਫੁਟੇਜ ਵੀ ਚੈੱਕ ਕੀਤੀ ਜਾ ਰਹੀ ਹੈ ਤਾਂ ਜੋ ਅਣਪਛਾਤੇ ਵਿਅਕਤੀ ਦੀ ਪਹਿਚਾਣ ਕੀਤੀ ਜਾਵੇ। ਜਿੰਦਾ ਮੌਤ ਦਾ ਪਤਾ ਨਹੀਂ ਬਾਜੀ, ਉਹ 3-4 ਮਹੀਨਿਆਂ ਦਾ ਲੜਕਾ ਦਾ 9:30 ਵਜੇ ਕੋਈ ਸਫਾਈ ਕਰਮਚਾਰੀ ਦਾ ਉਹਨੇ ਮੋਰਚਰੀ ਵਾਲੀ ਸਾਈਡ ਨੂੰ ਪਾਰਕ ਮੈਂ ਦੇਖਿਆ ਔਰ ਉਹ ਪਾਰਕ ਛੇ ਉਠਾ ਗਏ ਉਸਕੋ ਹੋਸਪਿਟਲ ਐਮਰਜੈਂਸੀ ਡਾਕਟਰ ਦੇ ਪਾਸ ਲੈ ਗਏ। तो सीसीटीवी में भी आया कोई बंदा, कोई ऐसा कोई संदिग्ध? सीसीटीवी फुटेज बाहर मोर्चरी साइड में नहीं लगी हुई, बाकी जांच जारी है डीएनए के लिए। इसमें एफआईआर होगी है? एफआईआर भी तरी भेज रहे हैं। अच्छा, कंप्लेनेंट कौन है सर? कंप्लेनेंट तो यही बनाया जो सफाई कर्मचारी था वही है जो वरुण को उठा लिया सर। एक चीज़ और, एक कल कह रहे हैं कल परसों में भी एक और बच्चा भी मिला, इसका शव मिला बच्चे का? हाँ, कल भी मिला था, बाकी ये हादसे बढ़ रहे हैं। बढ़ रहे हैं, कारण क्या है इसका कुछ लगा पता कि आप हॉस्पिटल की मिली भगत है या कौन करवा रहा है या कुछ है क्या? हाँ, हॉस्पिटल की कुछ 2 महीने में चौथा या पाँचवा केस है? 4-5 केस आ चुके हैं अभी तक लगातार। ये कारण इसका कुछ? कारण ये तो डॉक्टरों के जो सिक्योरिटी वाले हैं उनमें भी निगरानी रखनी चाहिए। अकेला पुलिस का भी जी, पुलिस तो यहाँ कोई कंप्लेंट लेकर आ जाता है उसके ऊपर कार्रवाई करती है, नहीं तो डॉक्टरों के पास सिक्योरिटी भी है, सिक्योरिटी गार्ड हैं जी जी, हर एक वार्ड में सिक्योरिटी गार्ड हैं, उनमें भी ध्यान रखना चाहिए इस चीज़ की। निगरानी मानी जा सकती है? हाँ, बिल्कुल बिल्कुल।